ਸਤਿ ਸ਼੍ਰੀ ਅਕਾਲ ਜੀ। ਅਸੀਂ ਆ ਸਹੇੜੀ ਕਮਲ ਡੈਰੀ ਫਾਰਮ ਤੇ ਵੀਰ ਕੋਲੇ ਹੂਫ ਨੂੰ ਫਾਸਟ ਕੇਅਰ ਕਰੀ ਆ ਤੇ ਇਹਨਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਫੋਨ ਕਰਦੇ ਨੂੰ ਤੇ ਕਿਉਂਕਿ ਟਾਈਮ ਜਿਹੜਾ ਤਰੀਕਾਂ ਨੇ ਆਪਣੀਆਂ ਫਿਕਸ ਨੇ ਪੂਰੀਆਂ ਉਹਦੇ ਹਿਸਾਬ ਨਾਲ ਹੀ ਕੰਮ ਕਰਨਾ ਪੈਂਦਾ ਤੇ ਇਹਨਾਂ ਦੀ ਜਿਹੜੀ ਹੈਗੀ ਤਰੀਕ ਆ ਗਈ ਸੀ ਤੇ ਉਹ ਡੇਟ ਨੂੰ ਆਪਾਂ ਇਹਨਾਂ ਕੋਲ ਪਹੁੰਚ ਗਏ ਹਾਂ। ਤੇ ਜਿਹੜੇ ਕ੍ਰਿਟੀਕਲ ਕੇਸ ਬਹੁਤ ਜ਼ਿਆਦਾ ਸੀ ਕਿਉਂਕਿ ਪਹਿਲਾਂ ਕੁੜੀਆਂ ਵਾਲਾ ਦਾ ਕਰਵਾਉਂਦੇ ਰਹਿੰਦੇ ਵੀਰ ਚੱਲ ਉਹਨਾਂ ਦਾ ਵੀ ਕਿੰਨਾ ਕੁੰਦਾ ਕਰਦੇ ਰਹਿੰਦੇ ਨੇ ਤੇ ਉਹ ਜਿਵੇਂ ਕੱਚੇ ਪੱਕੇ ਕੋਈ ਲੜਨ ਲੱਗ ਗਈ ਤਾਂ ਜਿਹੜਾ ਟ੍ਰੀਟਮੈਂਟ ਦੀ ਵਗੈਰਾ ਸੀ ਸਾਰਾ ਕਲੀਨ ਕਰਤਾ ਤੇ ਹੁਣ ਕੋਈ ਮਾੜਾ ਮੋਟਾ ਟ੍ਰੇਨਿੰਗ ਵੀ ਪ੍ਰੋਪਰ ਹੋਇਆ ਕਰੂਗੀ। ਟ੍ਰੀਟਮੈਂਟ ਜਿਹੜਾ ਹੋਊਗਾ ਸਾਰਾ ਖਤਮ ਹੋ ਗਿਆ। ਬਾਕੀ ਕੰਮ ਵੀਰ ਨੇ ਪਹਿਲਾਂ ਵੀ ਕਰਵਾਇਆ ਵਾ ਕਿਵੇਂ ਵੀ ਕਰਵਾਇਆ ਤੇ ਉਹ ਹੁਣ ਪੁੱਛਦੇ ਆਪਾਂ ਵੀ ਪਹਿਲਾਂ ਕੰਮ ਕਿੱਦਾਂ ਸੀ ਤੇ ਹੁਣ ਆਪਾਂ ਜਿਹੜਾ ਕੰਮ ਕਰਿਆ ਉਹ ਵਧੀਆ ਜੀ। ਆਪਣਾ ਤਾਂ ਹੋਟਲ ਤਾਂ ਸਾਰੀ ਹੋਈ ਆ ਹਾਂਜੀ ਤੇ ਕਿੱਦਾਂ ਲੱਗਾ ਕੰਮ ਕਰਨਾ ਵਧੀਆ ਜੀ। ਕਦੇ ਪਹਿਲਾਂ ਇਹ ਜਿਹਾ ਕੰਮ ਹੋਇਆ ਨਹੀਂ, ਬਹੁਤ ਵਧੀਆ ਲੱਗਿਆ ਜੀ। ਇੱਦਾਂ ਦਾ ਕਦੇ ਕੰਮ ਆਪਣਾ ਹੋਇਆ ਨਹੀਂ ਜਿਹੜੀ ਕਿ ਪੂਰਾ ਸਟੈਂਡ ਪੂਰੀਆਂ ਗਾਵਾਂ ਜਿਹੜੀ ਕਿ ਹੁਣ ਵਧੀਆ ਟਾਈਮ ਹੋਊਗਾ ਨਾਲ ਸੀਜ਼ਨ ਦਾ ਟਾਈਮ ਆ। ਸੀਜ਼ਨ ਮੁੜੇ ਆਪਣੇ ਕਾਫੀ ਦੀ ਮਤਲਬ 6 ਮਹੀਨੇ ਤੱਕ ਸੂਣ ਵਾਲੀਆਂ ਨੇ 7 8 9 ਵਾਲੀਆਂ ਹਾਂਜੀ ਸਾਰੇ ਗਾਵਾਂ ਟਰਾਈ ਸਾਰੀ ਫੈਕਟ ਜਾਣਗੀਆਂ ਨਾ ਉੱਤੇ ਹੋਊਗਾ। ਠੀਕ ਹੈ ਜੀ। ਬਾਕੀ 5-6 ਮਹੀਨੇ ਤੋਂ ਬਾਅਦ ਆਪਾਂ ਦੁਬਾਰੇ ਜਿਹੜਾ ਰੈਗੂਲਰ ਕਰਾਵਾਂਗੇ 6 ਮਹੀਨੇ ਦਾ ਆਪਾਂ ਟ੍ਰੇਨਿੰਗ ਲਈ ਰਹਿ ਜਾ ਕਰੂਗੇ ਜਿਹੜਾ ਟ੍ਰੀਟਮੈਂਟ ਵਾਲਾ ਕੰਮ ਨਿਕਲ ਗਿਆ ਜਿਹੜਾ ਵੀ ਵਧੀਆ। ਹਾਂ ਨਹੀਂ ਕੋਈ ਘੱਟ ਵੱਧ ਨਹੀਂ ਕੋਈ ਘੱਟ ਵੱਧ ਨਹੀਂ ਪੂਰਾ ਓਕੇ ਕੰਮ ਪੂਰੇ ਥੱਲੇ ਹੋਊਗੀ। ਜਿਹੜਾ ਆਪਾਂ ਨੂੰ ਟਾਈਮ ਲੱਗ ਗਿਆ ਵੇਟ ਹੋ ਗਿਆ ਜਿਹੜਾ ਆਪਾਂ ਲੇਟ ਹੋ ਗਿਆ ਲੇਟ ਦਾ ਟਾਈਮ ਦਾ ਚਲੋ ਮਾੜਾ ਮੋਟਾ ਹੁਣ ਕਿੰਨੇ ਬੰਦੇ ਨੇ ਜਾਣਾ ਹੈਗਾ ਹਾਂ ਉਹਦਾ ਟਾਈਮ ਨਾਲੇ ਮਿਲਣਾ ਯਾਨੀ ਕਿ ਵਧੀਆ ਓਕੇ ਸਾਰਾ ਕੁਝ। ਹਾਂ ਕੋਈ ਘੱਟ ਵੱਧ ਨਹੀਂ ਕੋਈ ਘੱਟ ਥੱਲੇ ਆਉਣ ਦੀ ਦਿੱਕਤ ਨਹੀਂ। ਠੀਕ ਹੈ ਸਤਿ ਸ਼੍ਰੀ ਅਕਾਲ।